उस वेले कांग्रेस हुकूमत वालों गोलियां मारियां गईयां, वह लुका के रखे गए ते हुण सियासी लाहा लैण वास्ते जिवें 2022 दी इलैक्शन आ रही है ते वह पावन सरूप डिस्पले कर दिते संगतां दे दर्शनां वास्ते। पावन सरूप क्यों लुका के रखे, 37 साल पहला दर्शन क्यों ना कराए, ये सिर्फ राजनीति कर रहे हैं। गुरु ग्रंथ साहब के मसले से राजनीति करते हैं, तो नाले कह देंगे जिहड़ा गुरु साहब के मसले से राजनीति करे उहदा कख ना रहे, तो ही इन्हों का कख नहीं रह रहा। गुरु ग्रंथ साहब के वह सरूप डिस्पले करने हैं, तो जिहड़े बादलों के राज विच बरगाड़ी दीआं गलियां च पावन सरूप रोल दिते गए, पावन अंग खिलारे गए, उन्हां नूं डिस्पले कौन करूगा। मैं सुखबीर सिंह बादल नूं कहना चाहुंदा कि बीजेपी जिहड़े हुण तक तुसीं तलवे चटदे रहे आ, तुहाडे पिछवाड़े ते लत मारी आ, ते हुण तुसीं बीजेपी दे इस तरह बयान देण लग गए आ। घल्लूघारे दे नां ते राजनीति, श्रोमणी कमेटी दे नां ते राजनीति, तख्तां दे नां ते राजनीति। मैं पुछना चाहुंदा सुखबीर सिंह बादल नूं कि अज तक कदे 6 जून नूं श्री अकाल तख्त साहिब ते गया। देश विदेश विच वसदियां समूह गुरु नानक नाम लेवा सिख संगतां नूं दास बलजीत सिंह दादूवाल वल्लों सत्कार सहित फतेह प्रवान होवे। वाहिगुरू जी का खालसा, वाहिगुरू जी की फतेह। आप सारिआं नूं पता ही है कि 6 जून 1984 का जो घल्लूघर आ वह हर एक सिख हिरदे दे विच वसिया होया, भावें कि समय समय दीआं सरकारां ने उहनूं भुलाउण दे जतन करन वास्ते बहुत कहा कि भुल जाओ, पर मैं समझदा कि जिहड़ा 6 जून 1984 का घल्लूघर दिवस है वह हर सिख दे जिहन विच है। सिख विरोधी निजाम वल्लों जिस तरीके दे नाल साढ़े पावन श्री अकाल तख्त साहिब जो साडा सिख प्रभु सत्ता का केंद्र है, और सचखंड श्री हरिमंदर साहिब जो साडा केंद्रीय स्थान है, उत्ते तोपां ते टैंकां नाल हमला किया गया, जिसका मूँह तोड़वां जवाब 20वीं सदी के महान सिख दमदमी टकसाल के 14वें मुखी मरदे मुजाहिद बाबा ए कौम अमर शहीद संत ग्ञानी जरनैल सिंह खालसा भिंडरांवाले ते उन्हां दे साथियों ने दिता, वह एक बेमिसाल है। जिस तरह धन गुरु गोबिंद सिंह सच्चे पातशाह ने चमकौर की गढ़ी विच गिणती दे सिंह नाल सन ते 10 लख फौजां दा मुकाबला कीता, पहाड़ी राजां दीआं फौजां दा मुकाबला कीता, ते गुरु दे सिखां ने गुरु दे नक्शे कदमां ते चलदे होए श्री अकाल तख्त साहिब ते जिस तरह एक वड्डी फौजी ताकत दा मुकाबला कीता, वह अपने आप विच एक मिसाल है। सो 6 जून 1984 दे समूह शहीदां नूं जो श्री अकाल तख्त साहब ते सतखंड श्री दरबार साहब विच शहीद होए, उन्होंने नतमस्तक हमेशा साडा उन्होंने सत्कार विच सिर झुकदा। जो बच्चे बजुर्ग नौजवान उत्थे शहीद किए गए, बहुत सारे श्रद्धालु सिख जिहड़े धन गुरु अर्जन देव सच्चे पातशाह दा शहीदी दिहाड़ा मनाउण वास्ते आए सन, समें दी हकूमत वल्लों कांग्रेस की प्रधानमंत्री इंदिरा गांधी वल्लों बड़ी सोची समझी साजिश के तहत जिहड़ा सतगुरां दा पावन शहीदी दिहाड़े दा पुरब सी उस दिन नूं चुणिया गया कि वड्डी गिणती च सिख संगतां एकत्र होणगीआं ते उहनां दा कतलेआम कीता जाएगा। 1 जून तो लैके 6 जून तक जिस तरह उत्थे गोलियां दा मीह भराया गया, भाई महिंगा सिंह बब्बर वर्गे शहीद होए सिख, उत्थे होर बहुत सारे सिंह जिहड़े सी कल्ले कल्ले सिख नूं साडा सिर सरदा नाल झुकदा। पर मैं बेनती करनी चाहुंदा भी इसका इंसाफ सानू अज तक नहीं मिलिया, चाहे 1984 का सिख कतलेआम जो दिल्ली के अंदर चुन चुन के साडे सिखां नूं जिहड़ा सी गलां च टायर पा के साड़िया गया मारिया गया, पर इस दे उत्ते समय समय बहुत लोगों ने राजनीति की आ। अज भी जदों कोई सिख नरोल सिखी की गल करता है, जां जिस वेले कोई भी सिख जिहड़ा जिहड़े इस वेले प्रबंधक ने श्री अकाल तख्त साहिब ते श्रोमणी गुरुद्वारा प्रबंधक कमेटी ते उन्हां दीआं कुरीतियां दे खिलाफ कोई आवाज़ बुलंद करदा ते हमेशा कांग्रेस की बी टीम कह के ते उस नूं भंडण दा बदनाम करन दा यतन करदे आ, और हमेशा ही इन्हां लोगों ने इस घल्लूघारे दिवस के नाँ के उत्ते राजनीति करके इन्हां ने सियासी लाहा लिया। जिस तरह हुण भी 37 साल तां धन गुरु ग्रंथ साहिब दे पावन सरूप जिहदे च उस वेले कांग्रेस हुकूमत वल्लों गोलियां मारियां गईयां उह लुका के रखे गए, ते हुण सियासी लाहा लैण वास्ते जिवें 2022 दी इलैक्शन आ रही है ते उह पावन सरूप डिस्पले कर दिते संगतां दे दर्शनां वास्ते। मैं पुछना चाहुंदा कि 37 साल इन्हां बादलां ने
ਇਹਨਾਂ ਦਾ ਪ੍ਰਬੰਧ ਰਿਹਾ। ਸ਼੍ਰੋਮਣੀ ਕਮੇਟੀ ਨੂੰ ਪਾਵਨ ਸਰੂਪ ਕਿਉਂ ਲੁਕਾ ਕੇ ਰੱਖੇ, 37 ਸਾਲ ਪਹਿਲਾਂ ਦਰਸ਼ਨ ਕਿਉਂ ਨਾ ਕਰਾਏ, ਇਹ ਸਿਰਫ ਰਾਜਨੀਤੀ ਕਰ ਰਹੇ ਆ। ਗੁਰੂ ਗ੍ਰੰਥ ਸਾਹਿਬ ਦੇ ਮਸਲੇ ਤੇ ਰਾਜਨੀਤੀ ਕਰਦੇ ਆ ਤੇ ਨਾਲੇ ਕਹਿ ਦਿੰਦੇ ਜਿਹੜਾ ਗੁਰੂ ਸਾਹਿਬ ਦੇ ਮਸਲੇ ਤੇ ਰਾਜਨੀਤੀ ਕਰੇ ਉਹਦਾ ਕੱਖ ਨਾ ਰਹੇ, ਤਾਂ ਹੀ ਇਹਨਾਂ ਦਾ ਕੱਖ ਨਹੀਂ ਰਹਿ ਰਿਹਾ। ਸੁਖਬੀਰ ਬਾਦਲ ਜਿਸ ਤਰੀਕੇ ਦੇ ਨਾਲ ਕਹਿੰਦਾ ਕੱਖ ਨਾ ਰਹੇ ਤੇ ਉਹ ਕੱਖ ਨਹੀਂ ਰਹਿ ਰਿਹਾ, ਉਹ ਤੁਹਾਡੇ ਸਾਹਮਣੇ ਆ। ਹੁਣ ਕੱਖ ਹੈ ਕਿੱਥੇ ਆ ਇਹਨਾਂ ਦੇ, ਉਹ ਵੀ ਤੁਹਾਡੇ ਸਾਹਮਣੇ ਆ। ਮੈਂ ਕਹਿਣਾ ਚਾਹੁੰਦਾ ਜੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਉਹ ਸਰੂਪ ਡਿਸਪਲੇ ਕਰਨੇ ਆ ਤੇ ਜਿਹੜੇ ਬਾਦਲਾਂ ਦੇ ਰਾਜ ਵਿੱਚ ਬਰਗਾੜੀ ਦੀਆਂ ਗਲੀਆਂ 'ਚ ਪਾਵਨ ਸਰੂਪ ਰੋਲ ਦਿੱਤੇ ਗਏ, ਪਾਵਨ ਅੰਗ ਖਿਲਾਰੇ ਗਏ, ਉਹਨਾਂ ਨੂੰ ਡਿਸਪਲੇ ਕੌਣ ਕਰੂਗਾ? ਜਿਹੜੇ ਬੇਅਦਬੀ ਵਾਲੇ ਅੰਗ ਸਨ ਉਹ ਇਸ ਵੇਲੇ ਪੰਜਾਬ ਸਰਕਾਰ ਪੰਜਾਬ ਪੁਲਿਸ ਦੇ ਕੇਸ ਦਾ ਕੇਸ ਪ੍ਰੋਪਰਟੀ ਬਣਾਈ ਹਿੱਸਾ ਬਣਾਇਆ, ਪਰ ਉਹ ਦਰਬਾਰ ਸਾਹਿਬ ਸ੍ਰੀ ਮੁਕਤਸਰ ਸਾਹਿਬ ਵਿਖੇ ਉਹ ਜਿਹੜੇ ਪਾਵਨ ਅੰਗ ਸਨ ਜਮ੍ਹਾਂ ਕਰਾਏ ਗਏ ਸੀ। ਮੈਂ ਕਹਿੰਦਾ ਉਹ ਜਿਹੜੇ ਪਾਵਨ ਸਰੂਪ ਆ ਉਹ ਵੀ ਡਿਸਪਲੇ ਕਰਨੇ ਚਾਹੀਦੇ ਆ ਕਿ ਬਾਦਲਾਂ ਦੇ ਰਾਜ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਇਸ ਤਰ੍ਹਾਂ ਪਾੜ ਕੇ ਗਲੀਆਂ 'ਚ ਖਿਲਾਰੇ ਗਏ, ਜਿਨ੍ਹਾਂ ਨੇ ਆਪਣੇ ਥਾਪੇ ਜਥੇਦਾਰਾਂ ਤੋਂ ਫਖਰੇ ਕੌਮ ਤੇ ਪੰਥ ਰਤਨ ਦੇ ਅਵਾਰਡ ਲਏ ਆ, ਉਹਨਾਂ ਨੇ ਕੋਈ ਇਨਸਾਫ਼ ਨਹੀਂ ਕੀਤਾ। ਇਸ ਬੇਅਦਬੀ ਦੇ ਦੋਸ਼ੀਆਂ ਨੂੰ ਨਹੀਂ ਫੜਿਆ। ਜਦੋਂ ਸੌਦਾ ਅਸਾਧ ਬਲਾਤਕਾਰੀ ਕੁਕਰਮੀ ਰਾਮ ਰਹੀਮ ਕਾਤਲ ਅਤੇ ਉਹਦੇ ਸੇਵਕ ਜਿਹੜੇ ਉਹਦੇ ਚੇਲੇ ਸਨ ਉਹ ਫਸਦੇ ਨਜ਼ਰ ਆਏ ਤਾਂ ਬਾਦਲਾਂ ਨੇ ਇਸ ਜਾਂਚ ਤੋਂ ਪਾਸਾ ਮੋੜ ਲਿਆ, ਉਹਨਾਂ ਨੂੰ ਬਚਾਉਣ ਦਾ ਯਤਨ ਕੀਤਾ। ਤੇ ਹੁਣ ਸੁਖਬੀਰ ਬਾਦਲ ਜਿਸ ਤਰ੍ਹਾਂ ਬਿਆਨਬਾਜ਼ੀ ਕਰ ਰਿਹਾ ਤੁਹਾਡੇ ਸਾਹਮਣੇ ਆ, ਮੈਂ ਸਮਝਦਾ ਜਿਸ ਤਰ੍ਹਾਂ ਉਹਨੇ, ਤੁਸੀਂ ਪਿਛਲੇ ਦਿਨੀ ਇੱਕ ਉਹਦੀ ਵੀਡੀਓ ਸੁਣੀ ਹੋਏਗੀ ਜਿਹਦੇ 'ਚ ਉਹ ਕਹਿੰਦਾ ਕਿ ਬਲਜੀਤ ਸਿੰਘ ਦਾਦੂਵਾਲ ਨੂੰ BJP ਨੇ ਪੰਜਾਬ ਵਿੱਚ ਹਰਿਆਣਾ ਵਿੱਚ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਬਣਾਇਆ ਤੇ 10 ਨਵੇਂ ਮੈਂਬਰ ਵੀ BJP ਨੇ ਦਾਦੂਵਾਲ ਦੇ ਕਹਿਣ ਤੇ ਪਾਏ ਆ। ਮੈਂ ਸੁਖਬੀਰ ਸਿੰਘ ਬਾਦਲ ਨੂੰ ਕਹਿਣਾ ਚਾਹੁੰਦਾ ਕਿ BJP ਜਿਹਦੇ ਹੁਣ ਤੱਕ ਤੁਸੀਂ ਤਲਵੇ ਚੱਟਦੇ ਰਹੇ ਆ, ਤੁਹਾਡੇ ਪਿਛਵਾੜੇ ਤੇ ਲੱਤ ਮਾਰੀ ਆ ਤੇ ਹੁਣ ਤੁਸੀਂ BJP ਦੇ ਇਸ ਤਰ੍ਹਾਂ ਬਿਆਨ ਦੇਣ ਲੱਗ ਗਏ ਆ। ਮੈਂ ਕਹਿਣਾ ਚਾਹੁੰਦਾ ਕਿ ਦੇਖੋ ਸੁਖਬੀਰ ਸਿੰਘ ਬਾਦਲ, ਪਹਿਲੀ ਗੱਲ ਤਾਂ ਤੈਨੂੰ ਮੈਂ ਵਧਾਈ ਦਿੰਦਾ ਕਿ ਤੂੰ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੋਂਦ ਨੂੰ ਮੰਨ ਲਿਆ। ਤੂੰ ਕਹਿ ਰਿਹਾ ਕਿ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਦਾਦੂਵਾਲ ਨੂੰ ਬਣਾਇਆ ਗਿਆ, ਪਹਿਲੀ ਗੱਲ ਤਾਂ ਤੂੰ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੋਂਦ ਨੂੰ ਮੰਨਿਆ, ਜੋ ਅੱਜ ਹਰਿਆਣਾ ਕਮੇਟੀ ਕੰਮ ਕਰ ਰਹੀ ਹੈ, ਤੈਨੂੰ ਵਧਾਈ ਹੈ ਇਸ ਗੱਲ ਦਾ। ਬਾਕੀ ਮੈਂ ਕਹਿਣਾ ਚਾਹੁੰਦਾ ਜਿਹੜੀ ਸਮੇਂ ਦੀ ਸਰਕਾਰ ਹੁੰਦੀ ਆ ਉਹੀ ਮੈਂਬਰ ਜਿਹੜੇ ਆ ਨਿਯੁਕਤ ਕਰਦੀ ਆ, ਕਿਉਂਕਿ ਨੋਮੀਨੇਟ ਮੈਂਬਰ ਆ। ਜਦੋਂ ਕਾਂਗਰਸ ਦੀ ਸਰਕਾਰ ਸੀ ਤਾਂ ਕਾਂਗਰਸ ਨੇ 41 ਮੈਂਬਰ ਨੋਮੀਨੇਟ ਕੀਤੇ ਸਨ, ਅੱਜ BJP JJP ਦੀ ਸਰਕਾਰ ਆ ਹਰਿਆਣੇ ਦੇ ਵਿੱਚ। ਹਰਿਆਣਾ ਕਮੇਟੀ ਨੇ ਅਪੀਲ ਕੀਤੀ ਜਨਰਲ ਹਾਊਸ ਪੂਰਾ ਕਰਨ ਵਾਸਤੇ, ਤਾਂ ਉਹਨਾਂ ਨੇ ਅਪੀਲ ਨੂੰ ਪ੍ਰਵਾਨ ਕਰਕੇ 10 ਮੈਂਬਰ ਜਿਹੜੇ ਸੀ ਉਹਨਾਂ ਨੂੰ ਨਿਯੁਕਤ ਕਰ ਦਿੱਤਾ ਬਿਨਾਂ ਕਿਸੇ ਦੇਰੀ ਦੇ ਜਨਰਲ ਹਾਊਸ ਨੂੰ ਪੂਰਾ ਕਰਨ ਵਾਸਤੇ। ਤੇ ਨਾਲੇ ਜਿਸ ਤਰ੍ਹਾਂ ਸਿਕੰਦਰ ਸਿੰਘ ਮਲੂਕਾ ਸਾਬਕਾ ਮੰਤਰੀ ਜਿਸ ਤਰੀਕੇ ਦੇ ਨਾਲ ਉਹ ਪਿੱਛੋਂ ਕਹਿ ਰਿਹਾ ਕਿ 10 ਮੈਂਬਰ ਜੀ ਦਾਦੂਵਾਲ ਦੇ ਕਹਿਣ ਤੇ ਪ੍ਰਧਾਨ ਜੀ ਨਿਯੁਕਤ ਕੀਤੇ ਆ, ਤੇ ਨਾਲ ਦੀ ਨਾਲ ਸੁਖਬੀਰ ਬਾਦਲ ਬੋਲਦਾ, ਮੈਂ ਸਿਕੰਦਰ ਸਿੰਘ ਮਲੂਕਾ ਤੇ ਸੁਖਬੀਰ ਸਿੰਘ ਬਾਦਲ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਤੇ 2 ਸੀਟਾਂ ਨਾ ਲੈ ਸਕੇ BJP ਤੋਂ, ਆ ਇਲੈਕਸ਼ਨ ਲੰਘੀ ਆ, 2 ਸੀਟਾਂ ਵੀ ਨਹੀਂ ਤੁਹਾਨੂੰ ਦਿੱਤੀਆਂ ਉਹਨਾਂ ਨੇ, ਤੁਹਾਡੇ ਹਾਲਾਤ ਦੇਖ ਕੇ ਤੁਹਾਡੇ ਪਿਛਵਾੜੇ ਤੇ ਲੱਤ ਮਾਰੀ ਤੇ ਤੁਸੀਂ ਭੱਜ ਗਏ, ਤੇ ਤੁਸੀਂ ਕਹਿੰਦੇ ਹਰਿਆਣੇ 'ਚ ਅਸੀਂ ਇੰਡੀਪੈਂਡੈਂਟ ਚੋਣਾਂ ਲੜਾਂਗੇ, ਮੁੜ ਕੇ ਜਾ ਕੇ ਨੈਲੋ ਨਾਲ ਸਮਝੌਤਾ ਕਰ ਲਿਆ, ਪਰ ਸੀਟ ਤੁਹਾਨੂੰ ਇੱਕ ਨਾ ਮਿਲੀ। ਫਿਰ ਤੁਹਾਡੇ ਨਾਲੋਂ ਸੁਖਬੀਰ ਬਾਦਲ ਨਾਲੋਂ ਤਾਂ ਦਾਦੂਵਾਲ ਤਗੜਾ ਨਿਕਲਿਆ ਜਿਹੜਾ 10 ਸੀਟਾਂ ਲੈ ਗਿਆ, ਜਿਹਨੇ 10 ਮੈਂਬਰ ਨਿਯੁਕਤ ਕਰਾਲੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਉਹ ਵੀ BJP ਤੇ JJP ਦੀ ਸਰਕਾਰ ਦੇ ਵਿੱਚ। ਤੇ ਤੁਹਾਡੀ ਜਿਹੜੀ ਦੋਸਤੀ ਸੀ ਹੁਣ ਤੱਕ ਕਿੱਥੇ ਗਈ? ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਕਿ ਇਹ ਸਿਰਫ ਰਾਜਨੀਤੀ ਕਰਦੇ ਆ, ਘੱਲੂਘਾਰੇ ਦੇ ਨਾਂ ਤੇ ਰਾਜਨੀਤੀ, ਸ਼੍ਰੋਮਣੀ ਕਮੇਟੀ ਦੇ ਨਾਂ ਤੇ ਰਾਜਨੀਤੀ, ਤਖ਼ਤਾਂ ਦੇ ਨਾਂ ਤੇ ਰਾਜਨੀਤੀ। ਮੈਂ ਪੁੱਛਣਾ ਚਾਹੁੰਦਾ ਸੁਖਬੀਰ ਸਿੰਘ ਬਾਦਲ ਨੂੰ ਕਿ ਉਹ ਅੱਜ ਤੱਕ ਕਦੇ 6 ਜੂਨ ਨੂੰ ਸ੍ਰੀ ਅਕਾਲ ਤਖ਼ਤ ਸਾਹਿਬ ਤੇ ਗਿਆ? ਜੇ ਉਹ 1984 ਦੇ ਹਮਲੇ ਫੌਜੀ ਅਟੈਕ ਦੀ ਰਾਜਨੀਤੀ ਦਾ ਕਰਦਾ ਹਮੇਸ਼ਾ, ਵੋਟਾਂ ਦੇ ਵੇਲੇ ਕਹਿ ਦਿੰਦਾ ਕਾਂਗਰਸ ਨੇ ਸਾਡੇ ਤੇ ਹਮਲਾ ਕੀਤਾ, ਪਰ ਕਦੇ 6 ਜੂਨ ਦੇ 84 ਦੇ ਸ਼ਹੀਦਾਂ ਨੂੰ ਨਤਮਸਤਕ ਹੋਣ ਗਿਆ ਦਰਬਾਰ ਸਾਹਿਬ? ਸ਼ਹੀਦੀ ਯਾਦਗਾਰ ਬਣੀ ਆ ਸੰਤ ਜਰਨੈਲ ਸਿੰਘ ਤੇ ਬਾਕੀ ਸਿੰਘਾਂ ਦੀ, ਕਦੇ ਉਹਦੇ 'ਚ ਮੱਥਾ ਟੇਕਣ ਵਾਸਤੇ ਗਿਆ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ? ਜੇ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਗਏ ਆ, ਤੇ ਮੈਂ ਉਹਨਾਂ ਦੇ ਚਮਚਿਆਂ ਨੂੰ ਵੀ ਕਹਿਣਾ ਚਾਹੁੰਦਾ ਜਿਹੜੇ ਹਮੇਸ਼ਾ ਹੀ ਕਮੈਂਟਬਾਜ਼ੀ ਕਰਦੇ ਆ ਕਿ ਇੱਕ ਵੀ ਫੋਟੋ ਸੁਖਬੀਰ ਸਿੰਘ ਬਾਦਲ ਤੇ ਪ੍ਰਕਾਸ਼ ਸਿੰਘ ਬਾਦਲ ਦੀ ਦਿਓ, ਜੇ ਉਹ 6 ਜੂਨ 1984 ਦੇ ਸ਼ਹੀਦਾਂ ਨੂੰ ਨਤਮਸਤਕ ਹੋਣ ਸ੍ਰੀ ਅਕਾਲ ਤਖ਼ਤ ਸਾਹਿਬ ਤੇ ਗਏ ਹੋਣ ਜਾਂ ਸ਼ਹੀਦੀ ਯਾਦਗਾਰ ਵਿੱਚ ਗਏ ਹੋਣ, ਤਾਂ ਇਹ ਸਿਰਫ ਰਾਜਨੀਤੀ ਕਰਦੇ ਆ। ਤੇ ਜਿਹੜੇ ਇਹਨਾਂ ਦੇ ਜਿਹੜੇ ਸਿਪਾਹ ਸਲਾਰ ਨੇ ਵਿਰਸਾ ਸਿੰਘ ਵਟੋਏ ਵਰਗੇ,
ਉਹ ਬੇਅਦਬੀ ਦਾ ਮੁੱਦੇ ਤੇ ਡਿਬੇਟ ਕਰਦੇ ਹੋਣਗੇ, ਪਰ ਉਹ ਦੂਜਿਆਂ ਦੀਆਂ ਘੜੀਆਂ ਪੜਖਦੇ ਆ। ਕਿਉਂ ਪੜਖਦੇ ਆ? ਕਿਉਂਕਿ ਇਹਨਾਂ ਨੇ ਪਹਿਲਾਂ ਲੋਕਾਂ ਦੀਆਂ ਘੜੀਆਂ ਲਵਾਈਆਂ ਨੇ, ਜੇਬਾਂ 'ਚੋਂ ਬਟੂਏ ਕੱਢੇ ਆ, ਲੋਕਾਂ ਦੀਆਂ ਜ਼ਮੀਨਾਂ ਦਬੀਆਂ ਨੇ, ਵਿਰਸਾ ਸਿੰਘ ਬਟੋਏ ਵਰ ਗਿਆ ਨੇ। ਤਾਂ ਕਰਕੇ ਖਾੜਕੂਵਾਦ ਦੇ ਸਮੇਂ ਲੋਕਾਂ ਨੂੰ ਚਿੱਠੀਆਂ ਪਾ ਕੇ ਫਰੌਤੀਆਂ ਲਈਆਂ ਵਿਰਸਾ ਸਿੰਘ ਬਟੋਏ ਵਰ ਗਿਆ ਨੇ, ਅਤੇ ਬਦਨਾਮ ਕੀਤਾ ਇਹਨਾਂ ਨੇ ਖਾੜਕੂ ਜਥੇਬੰਦੀਆਂ ਨੂੰ, ਖਾੜਕੂਆਂ ਨੂੰ। ਫਿਰ ਮੈਂ ਵਿਰਸਾ ਸਿੰਘ ਬਟੋਏ ਨੂੰ ਪੁੱਛਣਾ ਚਾਹੁੰਦਾ, ਇਹ ਘੜੀਆਂ ਵੇਖਦਾ ਸੀ, ਕੋਈ ਡਾਕੇ ਨਹੀਂ ਮਾਰੇ, ਡਰੱਗ ਨਹੀਂ ਵੇਚੀ ਤੇਰੇ ਵਾਂਗੂ, ਜਾਂ ਸਰਕਾਰ 'ਚ ਮਨਿਸਟਰ ਨਹੀਂ ਰਹੇ ਕਿ ਲੋਕਾਂ ਤੋਂ ਜਿਹੜਾ ਭ੍ਰਿਸ਼ਟਾਚਾਰ ਕਰਕੇ ਕੋਈ ਪੈਸੇ ਦੀ ਕਤਰਤਾ ਕੀਤੀ ਆ? ਅਸੀਂ ਸਿੱਖ ਕੌਮ ਦੇ ਸੇਵਾਦਾਰ ਹਾਂ, ਸਿੱਖ ਕੌਮ ਦੇ ਪ੍ਰਚਾਰਕ ਹਾਂ, ਅਤੇ ਕੌਮ ਨੇ ਜਿਹੜਾ ਹੈ ਕਿਸੇ ਗੱਲ ਦੀ ਕਮੀ ਨਹੀਂ ਛੱਡੀ, ਸਾਰਾ ਕੁਝ ਕੌਮ ਨੇ, ਪੰਥ ਨੇ ਦਿੱਤਾ। ਪਰ ਮੈਂ ਵਿਰਸਾ ਸਿੰਘ ਬਟੋਏ ਨੂੰ ਪੁੱਛਣਾ ਚਾਹੁੰਦਾ, ਇਹ ਕਹਿੰਦਾ ਕਿ ਜੂਨ 84 ਦੇ ਸ਼ਹੀਦਾਂ ਨੂੰ ਯਾਦ ਨਹੀਂ ਕਰਦੇ, 1 ਜੂਨ ਨੂੰ ਬਰਗਾੜੀ 'ਚ ਸਰੂਪ ਚੋਰੀ ਹੋਇਆਂ ਦਾ ਪ੍ਰੋਗਰਾਮ ਰੱਖ ਲੈਂਦੇ। ਮੈਂ ਵਿਰਸਾ ਸਿੰਘ ਬਟੋਏ ਨੂੰ ਪੁੱਛਣਾ ਚਾਹੁੰਦਾ, ਤੁਸੀਂ ਕਿੱਡੇ ਕੁ ਜਿਹੜਾ ਸੀਗਾ ਆਪਣਾ ਸ਼ੁਭ ਚਿੰਤਕ ਸੀਗੇ ਸਿੱਖ ਪੰਥ ਦੇ, ਕਿ ਜਿਹੜੇ ਬਾਹਾਂ ਖੜੀਆਂ ਕਰਕੇ ਦਰਬਾਰ ਸਾਹਿਬ 'ਚੋਂ ਬਾਹਰ ਆ ਗਏ? ਵਿਰਸਾ ਸਿੰਘ ਬਟੋਏ ਦੀਆਂ ਤਾਂ ਫੋਟੋਆਂ ਵੀ ਨਜ਼ਰ ਹੋਈਆਂ ਕਿ ਉਹ ਬਾਹਾਂ ਖੜੀਆਂ ਕਰਕੇ ਫੌਜ ਦੇ ਅੱਗੇ ਆਤਮ ਸਮਰਪਣ ਕਰ ਦਿੱਤਾ, ਸਰੰਡਰ ਕਰ ਦਿੱਤਾ ਆਪਣੇ ਆਪ ਨੂੰ। ਜੇ ਤੂੰ ਯੋਧਾ ਸੀ ਤਾਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਨਾਲ ਖੜ ਕੇ ਫੌਜੀ ਹਕੂਮਤ ਦਾ, ਹਿੰਦ ਹਕੂਮਤ ਦਾ ਮੁਕਾਬਲਾ ਕਰਦਾ, ਉੱਥੇ ਸ਼ਹੀਦੀ ਪਾਉਂਦਾ? ਪਰ ਇਹ ਤਾਂ ਸ਼ਹੀਦੀਆਂ ਪਾਉਣ ਵਾਲੇ ਨਹੀਂ, ਇਹ ਤਾਂ ਸ਼ਹੀਦੀਆਂ ਦੇ ਨਾਲ ਸ਼ਹੀਦੀਆਂ ਦਾ ਮੁੱਲ ਵੱਟਣ ਵਾਲੇ ਲੋਕ ਆ, ਵਿਰਸਾ ਸਿੰਘ ਬਟੋਏ ਵਰਗੇ। ਲੋਕਾਂ ਦੀਆਂ ਘੜੀਆਂ, ਲੋਕਾਂ ਦੇ ਜੁੱਤੀਆਂ ਜੋੜੇ, ਲੋਕਾਂ ਦੇ ਕੱਪੜੇ ਦੇਖਦੇ, ਕਿਉਂਕਿ ਇਹਨਾਂ ਨੇ ਹੁਣ ਤੱਕ ਲੋਕਾਂ ਦੀਆਂ ਘੜੀਆਂ ਲਵਾਈਆਂ, ਕੱਪੜੇ ਲਵਾਏ, ਲੋਕਾਂ ਦੀਆਂ ਜੁੱਤੀਆਂ ਜੋੜੇ ਜਿਹੜੇ ਲਵਾਏ, ਲੋਕਾਂ ਨੂੰ ਲੁੱਟਿਆ ਇਹਨਾਂ ਲੋਕਾਂ ਨੇ, ਤਾਂ ਕਰਕੇ ਅੱਜ ਵੀ ਇਹਨਾਂ ਦੀ ਨਿਗਾਹ ਰਹਿੰਦੀ ਆ। ਮੈਂ ਵਿਰਸਾ ਸਿੰਘ ਬਟੋਏ ਨੂੰ ਪੁੱਛਣਾ ਚਾਹੁੰਦਾ, ਤੂੰ ਘੜੀ ਤਾਂ ਕਹਿੰਦਾ 10 ਲੱਖ ਦੀ ਦਾਦੂ ਵਾਲ ਨੇ ਪਾਈ ਆ, ਤੂੰ ਜਿਹੜੀ ਰਣਜੀਤ ਐਵੀਨਿਊ 'ਚ ਕੋਠੀ ਪਾਈ ਆ ਕਈ ਕਨਾਲਾਂ ਦੇ ਵਿੱਚ, ਉਹ ਕਿੱਥੋਂ ਪਾਈ ਆ? ਤੇਰੇ ਭਰਾ ਤਾਂ ਅੱਜ ਵੀ ਵਿਚਾਰੇ ਗਰੀਬ ਆ, ਅੱਜ ਵੀ ਉਹ ਆਪਣੀ ਮਿਹਨਤ ਮਜ਼ਦੂਰੀ ਕਰਕੇ ਜਿਹੜਾ ਹੈ ਗੁਜ਼ਾਰਾ ਕਰਦੇ ਆ, ਕੁਝ ਕਨਾਲਾਂ ਜ਼ਮੀਨ ਦੀਆਂ ਜਿਹੜੀਆਂ ਤੈਨੂੰ ਜਿਹੜੀਆਂ ਹਿੱਸੇ ਆਉਂਦੀਆਂ ਸੀ, ਪਰ ਅੱਜ ਤੂੰ ਤੇਰੇ ਕੋਲ ਇਹ ਕਿੱਲੇ ਕਿੱਥੋਂ ਬਣ ਗਏ? ਇਹ ਅਰਬਾਂ ਦੀ ਪ੍ਰੋਪਰਟੀ ਤਾਂ ਕਿੱਥੋਂ ਬਣਾਈ ਆ? ਪੰਜਾਬ ਦੇ ਲੋਕਾਂ ਨੂੰ ਲੁੱਟਿਆ ਬਾਦਲ ਦਲ ਦੀ ਸਰਕਾਰ ਦੇ ਸਮੇਂ, ਲੋਕਾਂ ਦੀਆਂ ਘੜੀਆਂ ਲਵਾਈਆਂ ਕਾਰਾਂ। ਤੁਸੀਂ ਜੇ ਕੋਈ ਚੰਗੀ ਕਾਰ ਤੇ ਤੁਹਾਡੇ ਕੋਲ ਚਲੇ ਜਾਂਦਾ ਸੀ ਕੋਈ ਕੰਮ ਕਰਾਉਣ ਨੂੰ, ਕਹਿੰਦੇ ਭਾਈ ਕਾਰ ਇੱਥੇ ਛੱਡ ਜਾ ਤੇ ਤੂੰ ਚਲੇ ਜਾ, ਕੋਈ ਨਹੀਂ ਕੰਮ ਤੇਰਾ ਹੋ ਜਾਊਗਾ। ਆਹੀ ਕੰਮ ਤੁਸੀਂ ਕੀਤੇ ਆ, ਫਰੌਤੀਆਂ ਲਈਆਂ ਲੋਕਾਂ ਤੋਂ, ਚਿੱਠੀਆਂ ਪਾ ਕੇ ਪੈਸੇ ਕਰਾਏ ਆ। ਸੋ ਇਸ ਕਾਰਨ ਕਰਕੇ ਮੈਂ ਸੰਗਤਾਂ ਨੂੰ ਬੇਨਤੀ ਕਰਨੀ ਚਾਹੁੰਦਾ, ਇਹਨਾਂ ਲੋਕਾਂ ਤੋਂ ਸਾਨੂੰ ਸੁਚੇਤ ਹੋਣਾ ਚਾਹੀਦਾ। ਅੱਜ ਇਹਨਾਂ ਦੇ ਪੈਰਾਂ ਥੱਲੋਂ ਸਿਆਸੀ ਜ਼ਮੀਨ ਖਿਸਕੀ ਆ, ਕੰਧਾਂ 'ਚ ਵੱਜਦੇ ਫਿਰਦੇ ਆ, ਜੇ ਕੋਈ ਸਿੱਖੀ ਦੀ ਗੱਲ ਕਰਦਾ ਉਹਨੂੰ ਬਦਨਾਮ ਕਰਦੇ ਆ। ਤੁਸੀਂ ਦੇਖੋ ਕਿਵੇਂ ਦਾਦੂਵਾਲ ਦਾ ਨਾਂ ਲੈ ਕੇ ਤਰੇਲੀਆਂ ਇਹਨਾਂ ਨੂੰ ਆ ਰਹੀਆਂ ਨੇ, ਕਿਸ ਤਰੀਕੇ ਨਾਲ। ਅਸੀਂ ਸਿੱਖੀ ਦੇ ਸੇਵਾਦਾਰ ਹਾਂ, ਅਸੀਂ ਸਿੱਖੀ ਲਈ ਕੰਮ ਕਰਦੇ ਹਾਂ, ਪੰਥ ਦੀ ਕੌਮ ਦੀ ਲੜਾਈ ਹਮੇਸ਼ਾ ਪਖੰਡਵਾਦ ਦੇ ਖਿਲਾਫ ਲੜੀ ਆ ਅਤੇ ਲੜ ਰਹੇ ਹਾਂ। ਸਾਨੂੰ ਕਿਸੇ ਗੱਲ ਦੀ ਪਰਵਾਹ ਨਹੀਂ ਹੈ। ਜਿਸ ਤਰੀਕੇ ਦੇ ਨਾਲ ਇਹ ਧਮਕੀਆਂ ਦੇ ਕੇ ਡਰਾਉਣਾ ਚਾਹੁੰਦੇ ਆ, ਨਾ ਇਹਨਾਂ ਦੀਆਂ ਮੈਂ ਧਮਕੀਆਂ ਤੋਂ ਡਰਦਾ, ਮੇਰਾ ਪਰਮਾਤਮਾ ਦੇ ਭਰੋਸਾ ਵਾ। ਵਾਹਿਗੁਰੂ ਨੇ ਜਿੰਨੇ ਸਵਾਸ ਬਖਸ਼ੇ ਆ, ਦੁਨੀਆਂ ਦੀ ਕੋਈ ਤਾਕਤ ਖੋਹ ਨਹੀਂ ਸਕਦੀ, ਤੇ ਜਦੋਂ ਵਾਹਿਗੁਰੂ ਵੱਲੋਂ ਟੁੱਟ ਗਈ ਉਦੋਂ ਕਿਸੇ ਨੇ ਰੱਖਣਾ ਨਹੀਂ। ਨਾ ਮੈਂ ਸੁਖਬੀਰ ਸਿੰਘ ਬਾਦਲ ਤੇ ਨਾ ਵਿਰਸਾ ਸਿੰਘ ਬਟੋਏ ਵਰਗੇ ਦੀਆਂ ਧਮਕੀਆਂ ਤੋਂ ਡਰਦਾ ਜਿਸ ਤਰੀਕੇ ਨਾਲ ਇਹ ਗੱਲਾਂ ਕਰਦੇ ਆ। ਪਰ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ, ਇਹ ਸਿੱਖ ਮੁੱਦਿਆਂ ਤੇ ਜਾਂ ਸਿੱਖ ਗੱਲਾਂ ਤੇ ਇੱਦਾਂ ਦੀ ਰਾਜਨੀਤੀ, ਗੁਰੂ ਗ੍ਰੰਥ ਸਾਹਿਬ ਦੇ ਮਸਲੇ ਤੇ ਰਾਜਨੀਤੀ ਨਾ ਕਰਨ। ਇਹ ਰਾਜਨੀਤੀ ਕਰ ਰਹੇ। ਹੁਣ ਵੀ ਦੇਖੋ, ਕੋਵਿਡ ਸੈਂਟਰ ਬਣਾਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਪੈਸਾ ਸੰਗਤਾਂ ਦਾ ਜਿਹੜਾ ਮੱਥਾ ਟੇਕਿਆ ਹੋਇਆ, ਤੇ ਉਦਘਾਟਨ ਕਰ ਰਿਹਾ ਸੁਖਬੀਰ ਸਿੰਘ ਬਾਦਲ ਸਵਾਦ ਤੇ। ਤਾਂ ਆ ਸੁਖਬੀਰ ਸਿੰਘ ਬਾਦਲ ਕਹਿੰਦਾ, ਮੈਨੂੰ 1000 ਕਿੱਲਾ ਨਾਨਕਿਆਂ ਤੋਂ ਆਇਆ, ਦਾਦਕਿਆਂ ਤੋਂ ਆਇਆ, 1000 ਕਿੱਲਾ ਮੇਰਾ ਫਲਾਣੀ ਜਗ੍ਹਾ, ਮੇਰਾ PTC, ਮੇਰਾ ਔਰਬਿਟ ਰਿਜ਼ੋਰਟ, ਮੇਰਾ ਸੋਕਰ ਬਲਾਸ ਰਿਜ਼ੋਰਟ ਸਵਾਦ ਤੇ ਤਾਂ ਸੀ ਜੇ ਸੁਖਬੀਰ ਸਿੰਘ ਬਾਦਲ ਆਪਣੀ ਕਮਾਈ 'ਚੋਂ ਕੋਵਿਡ ਸੈਂਟਰ ਬਣਾਉਂਦਾ, ਆਪਣੀਆਂ ਔਰਬਿਟ ਬੱਸਾਂ ਨੂੰ ਹਜ਼ੂਰ ਸਾਹਿਬ ਤੋਂ ਸੰਗਤਾਂ ਨੂੰ ਲੈਣ ਵਾਸਤੇ ਭੇਜਦਾ ਕੋਵਿਡ ਦੇ ਵਿੱਚ ਸਵਾਦ ਤੇ। ਤਾਂ ਹੀ ਆਪ ਤਾਂ ਇਹਨਾਂ ਨੇ ਕਿਸੇ ਨੂੰ ਚਾਹ ਦਾ ਗਲਾਸ ਨਹੀਂ ਫੜਾਇਆ, ਆਪ ਤਾਂ ਇਹਨਾਂ ਨੇ ਫੁੱਟੀ ਕੌਡੀ ਨਹੀਂ ਇਸ ਕੰਮ ਦੇ ਉੱਤੇ ਲਾਈ, ਨਾ ਕਿਤੇ ਆਕਸੀਜਨ ਤੇ, ਨਾ ਮੈਡੀਕਲ ਤੇ, ਨਾ ਕੋਵਿਡ ਸੈਂਟਰ ਤੇ। ਕੋਰੋਨਾ ਮਹਾਂਮਾਰੀ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਸੰਗਤਾਂ ਦਾ ਪੈਸਾ, ਉਹਦੇ ਤੇ ਰਾਜਨੀਤੀ ਕਰ ਰਹੇ ਆ। ਸੋ ਇਸ ਕਰਕੇ ਇਹਨਾਂ ਲੋਕਾਂ ਤੋਂ ਸੁਚੇਤ ਹੋਣਾ ਚਾਹੀਦਾ। ਔਰ ਜੇ ਇਸ ਤਰ੍ਹਾਂ ਦੀਆਂ ਗੱਲਾਂ ਕਰਨਗੇ, ਪਹਿਲਾਂ ਵੀ ਇਹਨਾਂ ਦਾ ਬੁਰਾ ਅਸਰ ਹੋਇਆ ਤੇ ਹੁਣ ਵੀ ਇਹਨਾਂ ਦਾ ਬੁਰਾ ਅਸਰ ਹੋਊਗਾ। ਇਹ ਲੋਕਾਂ ਦੇ ਕੋਲੋਂ ਲੁਕਾ ਸਕਦੇ, ਲੋਕਾਂ ਕੋਲੇ ਝੂਠ ਬੋਲ ਸਕਦੇ ਆ, ਪਰ ਪਰਮਾਤਮਾ ਦੀ ਦਰਗਾਹ ਉੱਥੇ ਤਾਂ ਘੜੀ ਘੜੀ ਕਾ ਲੇਖਾ ਮੰਗਾ, ਲੇਖਾ ਰੱਬ ਮੰਗੇਸੀਆ ਬੈਠਾ ਕੱਢ ਵਹੀ, ਉੱਥੇ ਤਾਂ ਚਿੱਤਰਗੁਪਤ ਜਬ ਲੇਖਾ ਮੰਗਿਆ ਤਬ ਕੌਣ ਪੜਦਾ ਤੇਰਾ ਢਾਕਿਆ, ਗੁਰਬਾਣੀ ਦੇ ਬਚਨ ਨੇ। ਗੁਰੂ ਤੋਂ ਪਰਮਾਤਮਾ ਤੋਂ ਤੁਸੀਂ ਉਹਲਾ ਨਹੀਂ ਰੱਖ ਸਕਦੇ, ਦੁਨੀਆਂ ਤੋਂ ਉਹਲਾ, ਦੁਨੀਆਂ ਨੂੰ ਤੁਸੀਂ ਗੁੰਮਰਾਹ ਕਰ ਸਕਦੇ ਆ, ਪਰ ਪਰਮਾਤਮਾ ਨੂੰ ਨਹੀਂ, ਗੁਰੂ ਨੂੰ ਨਹੀਂ। ਪਰ ਵਾਸਤਾ ਰੱਬ ਦਾ,
ਤੁਸੀਂ ਇਹਨਾਂ ਮੁੱਦਿਆਂ ਤੇ ਰਾਜਨੀਤੀ ਕਰਨੀ ਛੱਡੋ, ਲੋਕਾਂ ਦੇ ਵਿਕਾਸ ਦੀ ਗੱਲ ਕਰੋ, ਸਮਾਜ ਦੀ ਸੇਵਾ ਦੀ ਗੱਲ ਕਰੋ, ਪਰ ਸਾਡੇ ਪਾਵਨ ਤਖਤਾਂ, ਸਾਡੀਆਂ ਸ਼੍ਰੋਮਣੀ ਸੰਸਥਾਵਾਂ, ਇਹਨਾਂ ਦੇ ਉੱਤੇ ਰਾਜਨੀਤੀ ਨਾ ਕਰੋ। ਆਪਣੇ ਥਾਪੇ ਜਥੇਦਾਰਾਂ ਦੇ ਕੋਲੋਂ ਮਨ ਮਰਜ਼ੀ ਦੇ ਫੈਸਲੇ ਨਾ, ਜਿਵੇਂ ਸੌਦਾ ਸਾਧ ਨੂੰ ਮਾਫ਼ੀਨਾਮਾ ਦਵਾਇਆ ਸੀ ਜਿਹਨੂੰ ਕੌਮ ਨੇ ਪ੍ਰਵਾਨ ਨਹੀਂ ਕੀਤਾ ਤੇ ਮੁੜ ਕੇ ਮਾਫ਼ੀਨਾਮਾ ਵਾਪਸ ਲੈਣਾ ਪਿਆ। ਹੁਣ ਵੀ ਇਹੋ ਜਿਹੀਆਂ ਗੱਲਾਂ ਤੋਂ ਗੁਰੇਜ਼ ਕਰੋ। ਜਿਹੜੇ ਸਾਡੀਆਂ ਸ਼੍ਰੋਮਣੀ ਸੰਸਥਾਵਾਂ ਨੇ, ਤਖ਼ਤ ਨੇ, ਉਹਨਾਂ ਨੂੰ ਇੰਡੀਪੈਂਡੈਂਟ ਕੌਮ ਦੇ, ਸਮਾਜ ਦੇ, ਪੰਥ ਦੇ ਭਲੇ ਤੇ ਕੰਮ ਕਰਨ ਦਿਓ। ਜੇਕਰ ਤੁਸੀਂ ਇਸੇ ਤਰ੍ਹਾਂ ਰਾਜਨੀਤੀ ਕੀਤੀ ਤਾਂ ਯਾਦ ਰੱਖਿਓ, ਤੁਹਾਡਾ ਰਿਹਾ ਕੱਖ ਨਹੀਂ ਪਹਿਲਾਂ ਤੇ ਰਹਿੰਦਾ ਖੁੰਦਾ ਵੀ ਰਹਿਣਾ ਕੱਖ ਨਹੀਂ ਹੈ। ਇਹ ਮੇਰੀ ਗੱਲ ਨੂੰ ਤੁਸੀਂ ਯਾਦ ਰੱਖਿਓ ਤੇ ਮੈਂ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਕਰਨੀ ਚਾਹੁੰਦਾ ਕਿ ਇਹਨਾਂ ਲੋਕਾਂ ਤੋਂ ਸੁਚੇਤ ਹੋਵੋ। ਇਹ ਲੋਕ ਤੁਸੀਂ ਦੇਖ ਹੀ ਲਿਆ, ਇਹਨਾਂ ਦੀ ਚੋਰ ਬਿਰਤੀ ਹੈ। ਇਹ ਲੋਕਾਂ ਦੀਆਂ ਘੜੀਆਂ ਤੇ ਨਿਗਾਹ ਰੱਖਦੇ ਆ, ਜਿਬਾਂ ਤੇ ਨਿਗਾਹ ਰੱਖਦੇ ਆ, ਜੁੱਤੀਆਂ ਜੋੜਿਆਂ ਤੇ ਨਿਗਾਹ ਰੱਖਦੇ। ਸੋ ਇਹਨਾਂ ਲੋਕਾਂ ਤੋਂ ਸੁਚੇਤ ਹੋਵੋ, ਭੁੱਲਾਂ ਚੁੱਕਾਂ ਦੀ ਖਿਮਾ। ਔਰ ਨਾਲ ਹੀ ਮੈਂ ਬੇਨਤੀ ਕਰਾਂਗੇ ਜਿਹੜੇ ਜੂਨ 84 ਦੇ ਸ਼ਹੀਦ ਆ, ਉਹਨਾਂ ਨੂੰ ਹਮੇਸ਼ਾ ਅਸੀਂ ਨਤਮਸਤਕ ਹਾਂ। ਉਹਨਾਂ ਦੇ ਪਾਏ ਹੋਏ ਪੂਰਨੇ ਸਾਡੇ ਲਈ ਹਮੇਸ਼ਾ ਪ੍ਰੇਰਨਾ ਸਰੋਤ ਨੇ। ਅਸੀਂ ਆਪਣੇ ਧਰਮ 'ਚ ਪਰਪੱਕ ਰਹਿੰਦੇ ਹਾਂ, ਦੂਜੇ ਧਰਮਾਂ ਦਾ ਸਤਿਕਾਰ ਕਰਦੇ ਹੋਏ ਪੂਜਾ ਕਾਲਕੀ ਪਰਚਾ ਸ਼ਬਦ ਕਾ ਦੀਦਾਰ ਖਾਲਸੇ ਕਾ, ਧਰਮ ਦੀ ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣਾ, ਜਿਹੜਾ ਸਾਡਾ ਗੁਰੂ ਦਾ ਸਿਧਾਂਤ ਹੈ, ਤੇ ਇੱਕ ਭਾਈਚਾਰਕ ਏਕਤਾ, ਇੱਕ ਸਾਰਿਆਂ ਦੇ ਨਾਲ ਸਾਂਝ ਸਰਬੱਤ ਦੇ ਭਲੇ ਦੀ, ਇਹਦੇ ਵਾਸਤੇ ਆਪਾਂ ਹਮੇਸ਼ਾ ਤਿਆਰ ਬਰ ਤਿਆਰ ਰਹਿਣਾ। ਭੁੱਲਾਂ ਚੁੱਕਾਂ ਦੀ ਖਿਮਾ। ਸਾਰਿਆਂ ਨੂੰ ਸਤਿਕਾਰ ਸਹਿਤ ਦਾਸ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।